अस्सलाम वालेकुम जी, की हाल चाल। उम्मीद करता सारे वीर भरा सज्जन भी तो ठीक ठाक होवोंगे। तो अज तुम मैं देख रहे हो मोबाइल वाली मार्केट, अज मोबाइल लैन आए हैं जी। असर साहब ने एडा वड्डा मैनू ना टीका लवाता, कह के बलोगरा नहीं बलोगरा नहीं बलोगरा नहीं, अज बलोगर साहब ने ना चंगा टीका भरमा लाता। आ पिया अपने को 14 प्रो मुबारक मुबारक रेट ना दसी रेट ना दसी रेट नहीं यकीन माना मेरे दिल की धड़कन चेक कर। 14 प्रो ठीक हो गया बलागर साहब, तुम कह रहे कि असल मैंने कहना कि तू अमीर आदमियों से शुमार हो गया। पोना पीना भी तेरी बोतल पिया लागे यकीन मन मैं तेन कहा थोड़ा जहा रेट ना घट लिया तेन मैं परोस्ट खाना जिन्हें तू पैसे लवाते मैं कहना आप रियाले वाली रोटी खाने। इस टाइम बड़े परेशान परेशान इस तुम इन्ना पैसा खर्चता वो भी राही बच्चा हो गए राही हो के नहीं वो मैं ये देख रहा पिछले महीने काम माशाला बहुत जबरदस्त सी हूँ मैं आ जड़ा महीना चलन दिया ना असल तो ये बारे सोच रहा हूँ अगले महीने पैना दिल उत्ते थले हो रहा मैं कोई नहीं अलग हर कोई अलग था मोबाइल इंशाल्लाह भी लै लिया हूँ इंशाल्लाह अभी तो वास्ते दुआ करा तो अल्लाह पाक यूट्यूब से व्यू भी देवे आहो जी इन्ना तो फिर हक बनता वा फिर भी लाइक व्यू करे फिर तो असी सिर्फ अपने आप नु जिदा के तुहानू दस्सिया सी असी अपने आप नु ना भी मजीद अच्छा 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 वीडियो बनाने की कोशिश करांगे। असा साहब कहंदे नहीं जी रिजल्ट अच्छा होना चाहिए अपनी वीडियो का बहुत घट आ प्रो मैक्स लै आप यूट्यूब चलानी है परमानेंट वो ए करके असल मकसद साडा ए सी ठीक है नहीं तो 7 प्लस भी है जिद असी बनाई दी तो बाकी हम देखते हैं की बनता ए तो हम असल साहब जो आप वीडियो बनावे नैक्सट तो वह पता चलूगा भी व्यू अपनी शिप बढ़ती आ घटती है ये ना हो जिन्होंने सबसक्राइब किया भी अनसबसक्राइब कर दे पाकिस्तान नहीं है पेपर नवा ही लग रहा अपना। हाँ जी बलागर साहब लो जी दुकान तो बहर असी आ गए आ दुकान ठीक है जी आज 14 प्रो मैक्स असी ले लिया माशाल्लाह मुबारक हो बलागर साहब तुहानू बहुत बहुत खैर मुबारक होवे बाकी यह है कि दिल ठां ठां हो गया बाकी पई हाथ फट के स्वाद बहुत आन दिया हूँ असर साहब तेनू तो अजीज मेरे तो दूर रहो मैनू यह ना कहो भी असी बनानी है वीडियो तो साढ़े तो दुख ठीक हो गया ठीक है ना मोबाइल लैके बलागर साहब तेवर हो गया थोड़े चेंज 3.5 लाख का मोबाइल लै लिया भाई हुणिया ने भाजी बहुत 3 लाख रुपया 3.5 लाख कोई रकम होंगी आ जे पाकिस्तान होंगे तो असर आप कद नहीं सी लै सकते पाकिस्तान लिया आईफोन तो की रिपोर्ट आई थी कल परसों जो आईफोन जो बंद को दुनिया ना ज़्यादा खुश रहा हाँ तो फोटो भी बना के दिखाने कि बलागर साहब कैसे नज़र आ रहे हैं बलागर साहब कैसे ना के आया सी पीछे बैठे देख बाल खराब हो गए आईफोन मैं कहना भाई जान आईफोन ही है देखो क्या बात है ठीक हो गया जी तो माशाल्लाह बलागर साहब सोहने नज़र आ रहे जी आईफोन के कोई नहीं बाकी तुहानू अच्छा असर साहब आ एक अपन नाल मिलिया वा हाँ जी तो आ नाल पिछे लोन नु दिता कि भाई ये ला के तुसी डिलीवरियां करो क्योंकि असी उन्हें दस्या भाई कोई रियायत कर असी डिलीवरी दा काम कर दें डिलीवरियां दा काम कर दे कहिंदे इत्थे करो तुहानू ना आर्डर ज्यादा आउणगे असी तां लिया वा हाँ जी हुण देखदे ये ना होवे राह च वाम ही सानू खोल वे है असर हुण चलिए जी कुछ खा पी लईए आपां कोई जूस हाँ जी ते आ वेखो जी रिजल्ट कैमरे दा माशाल्लाह कैसा आ रहा बलागर सोहना आ रहा इहदे विच फर्क तां पिया वा ना बड़ा जमीन समान दा ਮਨੋ ਚੇ ਨਾ ਮਨੋ ਹਾਂ ਹੁਣ ਇਹ ਆ ਕਿ ਨਾਤਾ ਵੀ ਨਾ ਨਾ ਹੋਵੇ ਇਹਦੇ ਵਿੱਚ ਜਿਹੜਾ ਨਾ ਫੇ ਵੀ ਸਾਫ ਸੁਥਰੇ ਆ ਅਸਲ ਇਹੀ ਮਸਲਾ ਸੀ ਜਿਹਦੀ ਵੇਲੇ ਮੈਂ ਲਿਆ ਤੇ ਠੀਕ ਹੈ ਜੀ ਮਿਲਦੇ ਆ ਥੋੜੀ ਦੇਰ ਬਾਅਦ ਤੁਹਾਨੂੰ ਅਗਲੇ ਲੋ ਜੀ ਬਲਾਗਰ ਸਾਹਿਬ ਆ ਗਏ ਜੀ ਰੋਟੀ ਖਵਾਉਣ ਵਾਸਤੇ ਸਾਨੂੰ ਪਹਿਲਾਂ ਤਾਂ ਅਸੀਂ ਤੁਹਾਨੂੰ ਦਿਖਾ ਦਈਏ ਰੈਸਟੋਰੈਂਟ ਕਿਹੜਾ ਜੀ ਹਾਸ਼ੀ ਬਾਸ਼ਾ
ਆਸ਼ੀ ਬਾਸ਼ਾ ਦੇ ਵਿੱਚ ਰੋਟੀ ਖਵਾਉਣ ਸਾਨੂੰ ਲੈ ਗਏ ਵਲਾਗਰ ਸਾਹਿਬ ਆਸ਼ੀ ਬਾਸ਼ਾ ਕਿ ਹੁਣ ਮੈਂ ਕਿਹਾ ਹੁਣ ਅਸਦ ਕੱਲ੍ਹ ਅਜੀਜ਼ ਜਿਹੜਾ ਨਾ ਸਾਡੇ ਮੇਰੇ ਤੋਂ ਹੋ ਗਿਆ ਸੀ ਅਸਾਂ ਨਾਰਾਜ਼ ਅਜੀਜ਼ ਨੂੰ ਨਾ ਫਿਰ ਮੈਂ ਮਨਾਇਆ ਥੋੜ੍ਹਾ ਜਿਹਾ ਅਜੇ ਉਹ ਨਾ ਇੱਕ ਹੋ ਗਿਆ ਸੀ ਮਸਲਾ ਜਿਹਾ ਸਾਡਾ ਦੋਵਾਂ ਦਾ ਐਵੇਂ ਮੈਂ ਗੁੱਸੇ 'ਚ ਆ ਜਾਂਦਾ ਤੈਨੂੰ ਪਤਾ ਐਵੇਂ ਥੋੜ੍ਹਾ ਜਿਹਾ ਨਾ ਅਤੇ ਉਹਨੂੰ ਮਨਾਇਆ ਸੀ ਮੈਂ ਉਹਨੂੰ ਮੈਂ ਕਿਹਾ ਸੀ ਮੈਂ ਕਿਹਾ ਚਲਾ ਪਾਰਟੀ ਵੀ ਦਊਂਗਾ ਮੈਂ ਪਰ ਉਹ ਮੰਨਿਆ ਨਹੀਂ ਉਹ ਕਹਿੰਦਾ ਮੇਰਾ ਨਾ ਇੱਥੇ ਬਹਿ ਚਲੀ ਗਿਆ ਕਿ ਉੱਥੇ ਇੱਥੇ ਬਹਿੰਦੇ ਆ ਇੱਥੇ ਹੀ ਬਹਿ ਜਾਂਦੇ ਆ ਵੇਖੋ ਜੀ ਨਜ਼ਾਰਾ ਵੀ ਤੁਹਾਨੂੰ ਨਾਲ ਬਾਹਰ ਦਾ ਦਿਖਾਉਂਦੇ ਹਾਂ ਕਿ ਇੱਥੇ ਕੀ ਹਿਸਾਬ ਕਿਤਾਬ ਆ ਸਾਊਦੀਆ ਦਾ ਠੀਕ ਆ ਆਹ ਗੱਡੀਆਂ ਛੱਡੀਆਂ ਖੜੀਆਂ ਅਤੇ ਆਹ ਸਾਡੇ ਭਾਈ ਵਲਾਗਰ ਹੁਣੀ ਇਹਨੇ ਨਵਾਂ ਮੋਬਾਇਲ ਲੈਣ ਦੀ ਖੁਸ਼ੀ ਦੇ ਵਿੱਚ ਸਾਨੂੰ ਰੋਟੀ ਖਵਾ ਰਹੇ ਚੌਲ ਮਹਿੰਗੇ ਤੋਂ ਮਹਿੰਗੇ ਹਾਸ਼ੀ ਬਾਸ਼ਾ ਹਾਸ਼ੀ ਬਾਸ਼ਾ ਚਲੋ ਅੱਲਾ ਖੈਰ ਕਰੇ ਜੀ ਇਨਸ਼ਾਅੱਲਾ ਬਸ ਸਾਡੇ ਜਿਹੜੇ ਸਬਸਕ੍ਰਾਈਬਰ ਆ ਉਹਨਾਂ ਵਾਸਤੇ ਇਹੀ ਪੈਗਾਮ ਆ ਕਿ ਯਾਰ ਸਾਡੇ ਵਾਸਤੇ ਦੁਆ ਕਰੋ ਅਤੇ ਨਾਲੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਸਿਰਫ ਤੁਹਾਡੇ ਵਾਸਤੇ ਮਿਹਨਤ ਕਰ ਰਹੇ ਹਾਂ ਕਿਉਂਕਿ ਇਨਫੋਰਮੇਸ਼ਨਾਂ ਤੁਹਾਨੂੰ ਦੇਣੀਆਂ ਹੁੰਦੀਆਂ ਆਹੋ ਯਾਰ ਸਾਨੂੰ ਅਸੀਂ ਥੋੜ੍ਹੇ ਯਾਰ ਹੋਏ ਸਾਨੂੰ ਲੋਕ ਕਹਿੰਦੇ ਯਾਰ ਤੁਹਾਡਾ ਰਿਜ਼ਲਟ ਨਹੀਂ ਸਹੀ ਆ ਰਿਹਾ ਆਵਾਜ਼ ਨਹੀਂ ਸਹੀ ਆਉਂਦੀ ਉਹਨਾਂ ਚੀਜ਼ ਨੂੰ ਬਿਹਤਰ ਕਰਨ ਵਾਸਤੇ ਇਕੱਠਾ ਹੀ ਪੈਸਾ ਖਰਚਿਆ 3.5 ਲੱਖ ਰੁਪਏ 3.5 ਲੱਖ ਰੁਪਇਆ ਬਈ ਇਹ ਕੋਈ ਹੁਣ ਮੰਨਣ ਵਾਲੀ ਤਾਂ ਬਣਦੀ ਆ ਆਹੋ ਮਤਲਬ ਉਹ ਕਹਿੰਦੇ ਇੱਡਾ ਇਕੱਠਾ ਪੈਸਾ ਡਾਕ ਖਰਚੋ ਕੋਈ ਮੱਝ ਗਾਂ ਲੈ ਲਓ ਨਹੀਂ ਕੋਈ ਨਹੀਂ ਜਦੋਂ ਪਾਕਿਸਤਾਨ ਜਾਵਾਂਗੇ ਤਾਂ ਫਿਰ ਕੋਈ ਸੋਚ ਲਾਂਗੇ ਪਾਕਿਸਤਾਨ ਲਿਆ ਕੇ 2 ਸਾਲ ਦਾ ਹੋਰ ਆਪਾਂ ਵੀਜ਼ਾ ਇਨਸ਼ਾਅੱਲਾ ਵਧਾ ਲੈਣਾ ਕਬੀਲ ਦੇ ਕੋਲੋਂ ਕਹਿ ਆਹੋ ਅਤੇ ਬਾਕੀ ਅੱਲਾ ਰੱਖੇ ਖੈਰ ਅਸਰ ਸਾਹਿਬ ਬੰਦੇ ਆਪਾਂ ਨੂੰ ਕਮੈਂਟ ਦੇ ਵਿੱਚ ਕਰਦੇ ਸੀ ਕਿ ਬਾਈ ਅਗਰ ਸਾਹਿਬ ਵੀਜ਼ਿਆਂ ਦਾ ਬੰਦੇ ਪੁੱਛ ਰਹੇ ਸੀ ਕਿ ਵੀਜ਼ਿਆਂ ਦੇ ਮਤਲਬ ਬਾਈ ਜੀ ਹੋਏ ਤਾਂ ਸਾਨੂੰ ਜ਼ਰੂਰ ਦੱਸਿਓ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਭਾਈ ਜਾਨ ਵੀਜ਼ੇ ਨਹੀਂ ਹੈ ਸਾਡੇ ਕੋਲ ਵੀਜ਼ੇ ਹੈ ਵਾ ਅਸੀਂ ਵੀਜ਼ੇ ਦੇਣੇ ਹੀ ਨਹੀਂ ਹੈ ਕਿਉਂਕਿ ਸਾਨੂੰ ਅਸੀਂ ਬਹੁਤ ਹਵਾਦਾਰ ਹੋਏ ਹਾਂ ਯਕੀਨ ਜਾਣੇ ਉਹਨਾਂ ਮੈਂ ਅੱਜ ਵੀ ਮੈਨੂੰ ਘਰੋਂ ਕਾਲ ਆਈ ਮੈਂ ਜ਼ਿਹਨੀ ਤੌਰ 'ਤੇ ਪਰੇਸ਼ਾਨ ਹਾਂ ਕਿਉਂ ਬੰਦੇ ਯਾਰ ਕੰਮ ਨਹੀਂ ਕਰਦੇ ਆਪਣੀ ਮਰਜ਼ੀ ਨਾਲ ਇੱਥੇ ਆ ਕੇ ਅਤੇ ਬਾਅਦ 'ਚ ਨਾ ਫਿਰ ਉਹ ਬੰਦਾ ਲਓ ਜੀ ਰੋਟੀ ਆ ਗਈ ਆਪਣੀ ਮਾਸ਼ਾਅੱਲਾ ਅਤੇ ਬਾਕੀ ਹੁਣ ਜਿਹੜਾ ਨਾ ਅਤਨੈਣ ਪੈਪਸੀ ਅਤਨੈਣ ਮੋਇਆ ਆ ਢੋਲ ਜਿਹਾ ਚੁੱਕ ਕੇ ਐਨੂੰ ਕਰ ਦਿੰਦੇ ਹਾਂ ਅਤੇ ਹਾਸ਼ੀ ਬਾਸ਼ਾ ਹੁਣ ਰਗੜਦੇ ਹਾਂ ਰੋਟੀ ਤਾਂ ਵੈਸੇ ਘਰ ਵੀ ਬਣਦੀ ਸੀ ਮੈਂ ਕਿਹਾ ਨਹੀਂ ਅੱਜ ਘਾਟੇ ਵਾਧੇ ਹੁੰਦੇ ਰਹਿੰਦੇ ਨਾ ਪਰੇਸ਼ਾਨ ਹੋ ਚੱਲ ਚੱਲੀਏ ਸ਼ਹਿਰ ਨੂੰ ਅੱਜ ਅਸੀਂ ਜਾਣਾ ਸੀ ਸਫੇਦੀ ਗਰਮੀ ਪਾਰਕ ਦੇ ਵਿੱਚ ਉੱਥੇ ਜਿਹੜਾ ਨਾ ਅਸਦ ਵੀ ਤਿੰਨਾਂ ਚੌਂ ਮੁਲਕਾਂ ਦੇ ਹੈ ਨਾ ਫਿਲਪੀਨੀ ਪਾਕਿਸਤਾਨੀ ਇੰਡੀਅਨ ਇੰਡੀਆ ਦੇ ਵਿੱਚੋਂ ਜਿਹੜਾ ਨਾ ਆਪਣਾ ਕੀ ਉਹਨੂੰ ਕਹਿੰਦੇ ਹਮੇਸ਼ ਨਹੀਂ ਹਮੇਸ਼ ਉਹ ਵੀ ਆਇਆ ਸਿੰਗਰ ਉਹ ਤਾਂ ਹੋ ਕੇ ਚਲਾ ਗਿਆ ਜੀ ਚਲਾ ਗਿਆ ਉਹ 14 ਤਰੀਕ ਨੂੰ ਆਇਆ ਸੀਗਾ 14 ਤਰੀਕ ਨੂੰ ਆਇਆ ਸੀ ਬਾਕੀ ਇਹ ਸੀ ਕਿ ਉੱਥੇ ਨਾ ਬੜਾ ਅੱਛਾ ਮਾਹੌਲ ਆ ਹੁਣ ਆਪਾਂ ਮੋਬਾਈਲ ਵੀ ਲੈ ਲਿਆ ਇਨਸ਼ਾਅੱਲਾ ਆਪਣਾ ਰਿਜ਼ਲਟ ਵੀ ਕਵਰ ਹੋਏਗਾ ਬਾਕੀ ਵੀਜ਼ੇ ਵਾਲੀ ਗੱਲ ਭਾਈ ਅਸੀਂ ਵੀਜ਼ੇ ਨਹੀਂ ਦੇਣਗੇ ਜਿਹੜੇ ਬੰਦੇ ਨੇ ਵੀਜ਼ਾ ਲੈਣਾ ਹੋਵੇ ਠੀਕ ਆ ਉਹ ਏਜੰਟਾਂ ਨਾਲ ਰਾਬਤਾ ਕਰੇ ਏਜੰਟਾਂ ਦੇ ਥਰੂ ਆਵੇ ਕਿਉਂਕਿ ਏਜੰਟਾਂ ਦੇ ਥਰੂ ਆ ਗਏ ਇੱਥੇ ਕੰਮ ਨਾ ਲੱਗੇ ਠੀਕ ਆ ਬੰਦੇ ਰਹਿੰਦੇ ਖੁਸ਼ ਤੇ ਜੇ ਸਾਡੇ ਥਰੂ ਆ ਗਏ ਕਿਸੇ ਦਾ ਕੰਮ ਚੱਲੇ ਆਪਣੀ ਮਰਜ਼ੀ ਨਾਲ ਵੀ ਨਾ ਕਰੇ ਨਾ ਤੇ ਉਹ ਸਾਡੇ ਤੇ ਹੀ ਉਹਦਾ ਗਿਲਾ ਹੁੰਦਾ ਉਹਦੇ ਪਿਛਲਿਆਂ ਦਾ ਵੀ ਸਾਡੇ ਤੇ ਗਿਲਾ ਹੁੰਦਾ ਤੇ ਉਹ ਕਹਿੰਦੇ ਜੀ ਪਤਾ ਨਹੀਂ ਇਹਨਾਂ ਨੇ ਕੰਮ ਲਵਾਇਆ ਬੰਦੇ 'ਚ ਕੰਮ ਲਵਾਇਆ ਮਾਸ਼ਾਅੱਲਾ ਇਸ ਮਹੀਨੇ ਬਲਾਗਰ ਭਾਈ ਤੁਹਾਨੂੰ ਪਤਾ ਵਾ ਬੰਦੇ ਨੇ 5-5 ਹਜ਼ਾਰ 4-4 ਹਜ਼ਾਰ ਤਨਖਾਹਾਂ ਕੱਢੀਆਂ ਸਾਡੇ ਹਾਂਜੀ ਅਲਹਮਦੁਲਿਲਾਹ ਠੀਕ ਆ ਤੇ ਕਈ ਜਿਹੜੇ ਬੰਦੇ ਹੁਣ ਆਪਣੀ ਮਰਜ਼ੀ ਨਾਲ ਕੰਮ ਨਹੀਂ ਕਰਦੇ ਜਾਂ ਜਿਹੜੇ ਬੰਦੇ ਨੇ ਇੱਕ ਹੀ ਜਗ੍ਹਾ ਤੇ ਬਹਿ ਕੇ ਕੰਮ ਕਰਨਾ ਵਾ ਉਹਨਾਂ ਬੰਦਿਆਂ ਨੂੰ ਅਸੀਂ ਹੁਣ ਕੀ ਕਹਿ ਸਕਦੇ ਜੀ ਕਿਸੇ ਬੰਦੇ ਨੂੰ ਚਲੇ ਆ ਕੇ ਹੱਥ ਨਾਲ ਕੰਮ ਤਾਂ ਨਹੀਂ ਕਰਾ ਸਕਦੇ ਤੇ ਉਹ ਸਾਡਾ ਦਾ ਤਨਜ਼ੀਰ ਅੰਦਰ ਸੜਿਆ ਹੋਇਆ ਵਾ ਤੇ ਠੀਕ ਆ ਉਹ ਅਸੀਂ ਹੁਣ ਲਿਆਦਾ ਵੀਜ਼ੇ ਵਾਲਾ ਕੰਮ ਬੰਦ ਕਰਤਾ ਵਾ ਜਿਹੜੇ ਬੰਦੇ ਨੇ ਕਿਸੇ ਨੇ ਵੀਜ਼ਾ ਲੈਣਾ ਵਾ ਪਹਿਲਾਂ ਭਾਈ ਸਿੱਧੀ ਗੱਲ ਆ ਯੂਟਿਊਬ ਤੇ ਸਰਚ ਮਾਰੇ ਠੀਕ ਆ ਤੇ ਸਰਚ ਮਾਰ ਕੇ ਪਹਿਲਾਂ ਇਸ ਕੰਮ ਦੇ ਬਾਰੇ ਸਾਰਾ ਇਨਫੋਰਮੇਸ਼ਨ ਲਵੇ ਲੈ ਕੇ ਲੈਣ ਤੋਂ ਬਾਅਦ ਕਿਸੇ ਏਜੰਟ ਨਾਲ ਰਾਬਤਾ ਕਰਕੇ ਵੀਜ਼ਾ ਲੈ ਕੇ ਇੱਥੇ ਆ ਜਾਵੇ ਠੀਕ ਆ ਬੰਦੇ ਆਉਂਦੇ ਆ ਪਹਿਲਾਂ ਉੱਥੋਂ ਹਾਂ ਬਾਕੀ ਅਸਾਂ ਤੋਂ ਆਪਣੇ ਕੋਲ ਇੱਕ ਭਾਈ ਫਰਕਾਨ ਦਾ ਨੰਬਰ ਹੈਗਾ ਜਿਹੜੇ ਆਪਣੇ ਰੀਨਜਰ ਖਾਂਦੇ ਆ ਅਗਰ ਬੰਦੇ ਕਹਿਣਗੇ ਨਾ ਅਸੀਂ ਉਹਨਾਂ ਦਾ ਤੁਹਾਨੂੰ ਨੰਬਰ ਦੇ ਦੇਵਾਂਗੇ ਹਾਂ ਨੰਬਰ ਵੀ ਉਹਨਾਂ ਦਾ ਮੈਨੂੰ ਆ ਗਿਆ ਅਸਾਂ ਤੈਨੂੰ ਮੈਂ ਸੈਂਡ ਕੀਤਾ ਸੀ ਆਪਾਂ ਮਜ਼ੀਦ ਕਿਉਂਕਿ ਉਹਨਾਂ ਦੇ ਕੋਲ ਹੁੰਦੇ ਆ ਯੂਰਪ ਕੰਟਰੀਆਂ ਦੇ ਵੀ ਵੀਜ਼ੇ ਹੁੰਦੇ ਆ ਹਾਂਜੀ ਸ਼ੰਜਨ ਕੰਟਰੀਆਂ ਦੇ ਵੀ ਸਾਰੇ ਸਾਊਦੀਆ ਦੁਬਈ ਬਸਕਤ ਓਮਾਨ ਵੀ ਹਰ ਕਿਸਮ ਦੇ ਇਨਸ਼ਾਅੱਲਾ ਉਹਦਾ ਅਸੀਂ ਤੁਹਾਨੂੰ ਨੰਬਰ ਦੇ ਦੇਵਾਂਗੇ ਤੁਸੀਂ ਹੈਗੇ ਏਜੰਟ ਹੈਗੇ ਉਹਨਾਂ ਨੂੰ ਤੁਸੀਂ ਰਾਬਤਾ ਕਰੋ ਆਪਣੇ ਬੰਦੇ ਆ ਉਹ ਆਹੋ ਤੇ ਤੁਸੀਂ ਵੀਜ਼ਾ ਲੈ ਕੇ ਆ ਸਕਦੇ ਲੇਕਿਨ ਜਿਹੜਾ ਸਾਡੇ ਕੰਪਨੀ ਦੇ ਵਿੱਚ ਵੀਜ਼ਾ ਝੂਠ ਆ ਪਾਈ ਅਸੀਂ ਕਿਸੇ ਬੰਦੇ ਨੂੰ ਨਹੀਂ ਦੇਣਾ ਇਨਸ਼ਾਅੱਲਾ ਅਗਲੇ ਵਲੌਗ 'ਚ ਤੁਹਾਨੂੰ ਦੱਸ ਦਿਆਂਗੇ ਉਹਦੀ ਕੰਪਲੀਟ ਇਨਫੋਰਮੇਸ਼ਨ ਵੀ ਤੁਹਾਨੂੰ ਦੇ ਦੇਵਾਂਗੇ ਕੀ ਰੀਜ਼ਨ ਆ ਚਲੋ ਜੀ ਅਸੀਂ ਹੁਣ ਰੋਟੀ ਖਾ ਲਈਏ ਤੇ ਇਨਸ਼ਾਅੱਲਾ ਮਿਲਾਂਗੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਆਪਣਾ ਬਹੁਤਾ ਬਹੁਤਾ ਖਿਆਲ ਰੱਖੋ ਮਿੱਤਰਾਂ ਨੂੰ ਦੁਆਵਾਂ ਯਾਦ ਰੱਖੋ ਤੇ ਆਹ ਮੋਬਾਈਲ ਦੀ ਮੁਬਾਰਕਬਾਦ ਸਾਨੂੰ ਜ਼ਰੂਰ ਦੇ ਦਿਓ ਅੱਲਾ ਹਾਫਿਜ਼।